Thank you.
Yeah.
ਅਸੀਂ ਜਾਣੇ ਦੀ ਕੋਸ਼ਿਸ਼ ਹੀ ਨਾ ਸਾ ਕਰਨਾ, ਆਪਣੇ ਕਦਮ ਆਪਣੀ ਜਗ੍ਹਾ ਰੱਖਣਾ। Thank you.
ਪਿਛੜੀ ਗਿਆ ਤਾਂ ਕਿਆ ਕੀਤਾ? ਆਖਿਆ ਕਿ ਕੁੜੀਆਂ ਦੋਸਤੀਆਂ ਗਈਆਂ ਸਾਰੀਆਂ। ਬੇਹਤਰੀਨ ਕੰਮ ਨੇ ਕਿਹਾ ਕਿ ਖੁਦਾ ਕੀ ਯਾਦ ਕਰਾਂ, ਪੰਜ ਵਕਤ ਨਮਾਜ਼ ਪੜ੍ਹਾਂ। ਦੁਨੀਆਂ ਨੇ ਝੂਠਿਆਂ ਵਾਅਦਿਆਂ ਪਰ ਭੁੱਲਾ ਮੈਂ ਪਿਆ। ਬੜੇ ਅਰਸੇ ਦਰਾਜ ਦੇ ਬਾਅਦ ਦੋਸਤ ਦਾ ਕਾਸਦ ਆ ਗਿਆ। ਅਲੀ ਆ ਗੱਲ ਬੜੀ ਕਾਬਲੇ ਹੋਈ। ਆਖਿਆ ਜਿਸ ਵਕਤ ਕਾਸਦ ਆਇਆ, ਦੀਵਾਨੇ ਆਖਿਆ ਭਾਈ ਕਾਸਦ ਆ ਤੁਹਾਡਾ ਸ਼ਰਮ ਵਾਲੇ ਸਿਰਾਂ ਤੱਕੀਆਂ ਉੱਪਰ। ਇੱਕ ਅਫਸੋਸ ਆ ਕਿ ਹੁਣ ਉਹ ਉਮਰ ਨਹੀਂ ਰਹੀ, ਕਿਉਂ ਹੁਣ ਆਬਾਦਤ ਨਹੀਂ ਉਮਰ ਹੈ। ਇਸ ਵਾਸਤੇ ਕਿਹੜੀ ਗੱਲ ਮੇਰੇ ਦੋਸਤ ਕੀ ਆਖਿਆ? ਆਖਿਆ ਤੁਹਾਡੀ ਅਸਰਤ ਖਤਮ ਹੋਈ ਗਈ, ਮੈਂ ਹੁਣ ਪੰਜੇ ਵਕਤ ਨਮਾਜ਼ ਪੜ੍ਹਨਾ। ਕੋਸ਼ਿਸ਼ ਨਾ ਕਰਾਂ
दिल की किता आख्या के दिला आज तू बाद ऐसा तावस्त हो जा क्योंकि दिल तू माड़ा है गैरा नहीं जेरी इश्क करना या मुहब्बत करना है छोड़ दे क्योंकि तू गैरा नहीं मुहब्बत करना रे तो मिट्टी लाल खराब करना रे जेरी गा लिखी नमाको नहीं अगर तेरी में जाने बाद तो
ਵੀਰਾਂ ਨੂੰ ਮਾਨੀ ਮਿਲਿਆ। ਸਰਕਾਰ ਆਪਣੇ ਸਾਹਬਾਂ ਦੀ ਮੁਹਾਤਮ ਕਰੀ ਤੇ ਗੱਲ ਕੀਤੀ। ਉਹਨਾਂ ਆਖਿਆ, ਹਜ਼ੂਰ ਕੁਫੀ ਬੜੇ ਝੂਠੇ ਨੇ, ਲਿਆਦਾ ਮਿਹਰਬਾਨੀ ਫਰਮਾਈ ਕਰ ਸਾਨੂੰ ਲਿਆ ਦੇ। ਆਖਿਰ ਇੱਕ ਦਿਨ ਐਸਾ ਖਾਤਾ ਦੋ ਕੁਫੇ ਵਾਲੇ ਇਸ ਤਰੀਕੇ ਦੀ ਤਾਰੀਫ ਕੀਤੀ, ਆਖਿਆ ਕਿ ਅਗਰ ਤੁਸੀਂ ਨਾ ਆਇਓ ਅਸਾਂ ਕਿਆ ਕਰਸਾਂ, ਰੋਜ਼ ਸਰੇ ਦਿਨ ਜਨਾਬ ਮੁਹੰਮਦ ਮੁਸਤਫਾ ਵਾਲੀਆਂ ਦੋ ਜਹਾਨ ਦੀ ਕਚਹਿਰੀ ਵਿੱਚ ਸ਼ਿਕਾਇਤ ਕਰਸਾਂ। ਅਗਰ ਇਮਾਮ ਹੁਸੈਨ ਅਲੈਹਿਸ ਸਲਾਮ ਕੀ ਬੜਾ ਹੀ ਬਣਾਇਆ, ਬੜਾ ਤਰਲਾ ਜਾਰੀ ਕੀਤਾ ਕਿ ਉਸ ਦੀ ਬੈਤ ਕਬੂਲ ਕਰਾਂ, ਕੰਨੀ ਆਏ ਸ਼ਿਕਾਇਤ ਜ਼ਰੂਰ ਕਰਸਾਂ। ਅਜੋ ਜਿਸ ਵਕਤ ਖਤ ਪੜਿਆ ਅਸਾਬਾਂ ਕੀ ਸਾਰੇ ਕੀ ਮੁਖਾਤਮ ਕੀਤਾ, ਆਖਿਆ ਕਿ ਮੈਂ ਹੁਣ ਬਿਲਕੁਲ ਜ਼ਰੂਰ ਜਾਸਾਂ, ਹੁਣ ਨਾ ਰਹਿਣ ਲਗਾ, ਕਿਉਂਕਿ ਮੈਂ ਆਪਣੀ ਸ਼ਿਕਾਇਤ ਨਾ ਸੁਣਨਾ ਚਾਹਾਂ। ਹੁਸੈਨ ਗਏ ਤਾਂ ਕਿਹੜੀ ਗੱਲ ਹੋਈ ਉੱਥੇ, ਕੁਫੀਆਂ ਵਾਲੀ ਗੱਲ ਕੀਤੀ ਜਾਂ ਯੂਪੀਆਂ ਵਾਲੀ? Thank you.
जिस वक्त 72 कुर्बानियां नहीं रही क्या होया कि सितारे जितने से जमा हो गए आखिरकार चंद नहीं बारी आएगी। इमाम साहब किस तरह शहादत में मर्तबा पाया, सजदे विच सर कटाई के दिन की जिंदा की तरह आखिया, अगर इस सबर नहीं इंतहा कुछ मैं कम कीती तो क्या सी वो सकल इस्लाम ने जिंदा होने में कोई फर्क पी गया है। मखलूक कुछ जेड़े उठे अल्लाह वाले लोग सन उन्हें कही गल आखी कि सिमरा हुसैन की नेगा ना मारे हो, क्यों ना मारे हो कि दो तरह रसूल नहीं वाली है दो जहान ना दो तरह इस वास्ते नेजे तो मुंडी सी ना चाहे हो। ये बड़ी पाक हस्ती आ पर वो पनीत अपनी आदत तू बाज ना आया, क्या किया अपनी कार्रवाई करने से बगैर ना रह सकया। केड़ी गल हुई पे। इस तू बाद इतना साबर कोई शक्ति दुनिया का नहीं आने लगी।